गुड मॉर्निंग स्टूडेंट्स, वेलकम टू ऑनलाइन मॉर्निंग असेंबली। आज मिति है 19 जनवरी 2021, दिन मंगलवार ट्यूसडे। ਅੱਜ ਦਾ ਵਿਚਾਰ ਹੈ ਬੱਚਿਓ, ਰੁੱਖਾਂ ਅਤੇ ਪਾਣੀ ਦੀ ਸੰਭਾਲ ਕਰੋ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਬੱਚਿਓ ਕਿ ਰੁੱਖਾਂ ਅਤੇ ਪਾਣੀ ਤੋਂ ਬਿਨਾਂ ਸਾਡਾ ਜੀਵਨ ਅਸੰਭਵ ਹੈ। ਰੁੱਖ ਸਾਨੂੰ ਬਹੁਤ ਕੁਝ ਦਿੰਦੇ ਹਨ ਅਤੇ ਪਾਣੀ ਜੀਵਨ ਦਾ ਆਧਾਰ ਹੈ। ਇਸ ਕਰਕੇ ਬੱਚਿਓ ਰੁੱਖਾਂ ਨੂੰ ਨਾ ਕੱਟੋ ਅਤੇ ਵੱਧ ਤੋਂ ਵੱਧ ਰੁੱਖ ਲਗਾ ਕੇ ਸਾਡੇ ਦੇਸ਼ ਨੂੰ ਹੋਰ ਹਰਾ ਭਰਾ ਕਰੀਏ ਤੇ ਪਾਣੀ ਦੀ ਵੀ ਬਚਤ ਜ਼ਰੂਰ ਕਰੋ। ਅੱਜ ਦਾ ਪਹਿਲਾ ਪ੍ਰਸ਼ਨ ਹੈ ਬੱਚਿਓ, ਪੰਜਾਬ ਦੇ ਲੋਕਾਂ ਦਾ ਮੁੱਖ ਕਿੱਤਾ ਕਿਹੜਾ ਹੈ? ਪਿਆਰੇ ਬੱਚਿਓ, ਪੰਜਾਬ ਦੇ ਲੋਕਾਂ ਦਾ ਮੁੱਖ ਕਿੱਤਾ ਹੈ ਖੇਤੀਬਾੜੀ। ਪੰਜਾਬ ਦੇ ਕਿਸਾਨਾਂ ਕਰਕੇ ਹੀ ਫਸਲਾਂ ਦੀ ਪੈਦਾਵਾਰ ਲਈ ਪੰਜਾਬ ਦੇਸ਼ ਭਰ ਵਿੱਚੋਂ ਮੋਹਰੀ ਸੂਬਾ ਹੈ। ਦੂਜਾ ਪ੍ਰਸ਼ਨ ਹੈ ਬੱਚਿਓ, ਆਬਾਦੀ ਪੱਖੋਂ ਸੰਸਾਰ ਵਿੱਚ ਭਾਰਤ ਦਾ ਕਿੰਨਵਾਂ ਸਥਾਨ ਹੈ? ਭਾਰਤ ਦਾ ਹੈ ਬੱਚਿਓ ਆਬਾਦੀ ਪੱਖੋਂ ਦੂਸਰਾ ਸਥਾਨ ਅਤੇ ਪਹਿਲੇ ਸਥਾਨ ਤੇ ਦੇਸ਼ ਚੀਨ ਹੈ, ਜਿਸ ਦੀ ਆਬਾਦੀ ਪੂਰੇ ਸੰਸਾਰ ਵਿੱਚ ਸਭ ਤੋਂ ਵੱਧ ਹੈ। ਸਾਡਾ ਤੀਜਾ ਪ੍ਰਸ਼ਨ, ਮਿਲਖਾ ਸਿੰਘ ਦਾ ਸੰਬੰਧ ਕਿਸ ਖੇਡ ਨਾਲ ਹੈ? ਮਿਲਖਾ ਸਿੰਘ ਦਾ ਸੰਬੰਧ ਦੌੜ ਐਥਲੈਟਿਕਸ ਖੇਡ ਨਾਲ ਹੈ। ਮਿਲਖਾ ਸਿੰਘ ਭਾਰਤ ਦੀਆਂ ਮਹਾਨ ਸ਼ਖਸੀਅਤਾਂ ਵਿੱਚੋਂ ਇੱਕ ਹੈ। ਉਹ ਇੱਕ ਮਸ਼ਹੂਰ ਐਥਲੀਟ ਸਨ। ਇਹਨਾਂ ਨੂੰ ਫਲਾਇੰਗ ਸਿੱਖ ਜਾਂ ਉੱਡਣਾ ਸਿੱਖ ਨਾਲ ਵੀ ਜਾਣਿਆ ਜਾਂਦਾ ਹੈ। ਸਾਡਾ ਚੌਥਾ ਪ੍ਰਸ਼ਨ, ਰੋਮਨ ਅੰਕ ਪ੍ਰਣਾਲੀ ਵਿੱਚ 500 ਕਿਵੇਂ ਲਿਖਿਆ ਜਾਂਦਾ ਹੈ? 500 ਨੂੰ ਲਿਖਣ ਲਈ ਅਸੀਂ ਡੀ ਦੀ ਵਰਤੋਂ ਕਰਦੇ ਹਾਂ। ਸਾਡਾ ਅਖੀਲਾ ਪ੍ਰਸ਼ਨ ਹੈ ਬੱਚਿਓ, ਮੌਜੂਦਾ ਪੰਜਾਬ ਵਿੱਚ ਕਿੰਨੇ ਦਰਿਆ ਵਹਿੰਦੇ ਹਨ? 3 ਦਰਿਆ ਵਹਿੰਦੇ ਹਨ, ਸਤਲੁਜ, ਰਾਵੀ ਅਤੇ ਬਿਆਸ। ਕਿਸੇ ਸਮੇਂ ਪੰਜਾਬ ਵਿੱਚ 5 ਦਰਿਆ ਵਹਿੰਦੇ ਸਨ। ਪੰਜਾਬ ਨੂੰ 1947 ਈਸਵੀ ਵਿੱਚ ਬਟਵਾਰੇ ਹੋਣ ਕਰਕੇ, ਜਿਸ ਕਾਰਨ ਅਜੋਕੇ ਪੰਜਾਬ ਵਿੱਚ ਸਿਰਫ 3 ਦਰਿਆ ਹੀ ਵਹਿੰਦੇ ਸਨ। ਜੇਹਲਮ ਅਤੇ ਚਨਾਬ ਦੇਸ਼ ਦੀ ਵੰਡ ਸਮੇਂ ਪਾਕਿਸਤਾਨ ਵਿੱਚ ਰਹਿ ਗਏ ਸਨ। ਆਓ ਬੁੱਝੀਏ। ਗੋਲ ਗੋਲ ਉਹ ਹੁੰਦੀਆਂ, ਹੱਟੀ ਤੇ ਉਹ ਸੌਂਦੀਆਂ, ਕੁੜੀਆਂ ਚਾਅ ਨਾਲ ਉਹ ਪਾਉਂਦੀਆਂ, ਵਾਰੇ ਵਾਰੇ ਜਾਂਦੀਆਂ। ਬੁੱਝੋ ਕੀ ਹੈ? ਬਿਲਕੁਲ ਠੀਕ, ਵੰਗਾਂ ਜਾਂ ਚੂੜੀਆਂ। Today's words for practice. Today's all word is related to food. First word is combined word. Breakfast. B-R-E-K. Break means तोड़ना and the second one is fast. F-A-S-T. Fast means तेज. Then word is breakfast means नाश्ता जो तुसी सवेरे करते हो। And next word is lunch. L-U-N-C-H. Lunch means दोपहर दा खाना। And next word is dinner. D-I-N-N-E-R. Dinner means रात दा खाना। Next word is meal. M-E-A-L. Meal means भोजन। The last word is healthy. H-E-A-L-T-H-Y. Healthy means ਤੰਦਰੁਸਤ। ਪਿਆਰੇ ਬੱਚਿਓ, ਚੰਗਾ ਖਾਓ, ਤੰਦਰੁਸਤ ਰਹੋ। ਤੇ ਇਹਨਾਂ ਵਰਡਸ ਨੂੰ ਤੁਸੀਂ ਲਿਖਣਾ ਹੈ, ਪੜ੍ਹਨਾ ਹੈ ਅਤੇ ਪ੍ਰੈਕਟਿਸ ਵੀ ਕਰਨੀ ਹੈ। ਤੇ ਹੁਣ ਤਿਆਰ ਹੋ ਜਾਓ ਟੀਵੀ ਆਨਲਾਈਨ ਕਲਾਸਿਸ ਅਟੈਂਡ ਕਰਨ ਲਈ ਸਵੇਰੇ 9 ਵਜੇ। ਧੰਨਵਾਦ।